आओ जदों भी तुसी जाने हो हुण भी जाना सभा दे उत्ते पुरानियां माइयां बहुत जिहड़ी 100-100 साल पुरानियां माइयां सी ना वो एक माई जिउंदी सी बहुत सालां दी गल है वो कहिंदी साडे वेले तां पुत गड्डियां च जांदे हुंदे सी चिट्टियां चुन्नियां लै लैणियां सारियां बुढ़ियां ने चिट्टी माला फड़ लैणी ते दरियां ते बहिंदियां हुंदियां सी सिर्फ सादी एक दाल रोटी हुंदी सी लंगर च भी ये हुण लोग उत्थे जलेबियां लड्डू बर्फियां केड़ी खुशी च ਇਹ ਸ਼ਹੀਦੀ ਜੋੜ ਮੇਲਾ ਜਾਂ ਵਿਆਹ 'ਤੇ ਆਏ ਹੋ ਤੁਸੀਂ ਕਹਿੰਦੇ ਕੌਮ ਸੋਚਦੀ ਨਹੀਂ ਇਸ ਗੱਲ ਬਾਰੇ ਜੇ ਉੱਥੇ ਸਰਕਸਾਂ ਲੱਗੀਆਂ ਉੱਥੇ ਨਾਚ ਗਾਣੇ ਹੋ ਰਹੇ ਨੇ ਉੱਥੇ ਰੌਲੇ ਪੈ ਰਹੇ ਨੇ ਆ ਪਾਰਟੀਆਂ ਵੀ ਹੁਣ ਬੰਦ ਕੀਤੀਆਂ ਸਿਆਸੀ ਪਾਰਟੀਆਂ ਆਪਣੇ ਹੀ ਲਾ ਕੇ ਡਮਡਮੇ ਕਰੀ ਨਹੀਂ ਇਹ ਹੁਣ ਇਸ ਵਾਰੀ ਮੇਰਾ ਖਿਆਲ ਹੋਇਆ ਕਿਹਾ ਵੀ ਉੱਥੇ ਨਹੀਂ ਕਿਸੇ ਨੇ ਕਰਨਾ ਆਪਣਾ ਰਾਮ ਰੌਲਾ ਨਹੀਂ ਕਰਨਾ ਇਸ ਕਰਕੇ ਜਨਮ ਦਿਨ ਆਪਾਂ ਉਹਨਾਂ ਦੇ ਮਨਾਉਣੇ ਜ਼ਰੂਰ पर जो शहीदी दिन है इन्हों दे देखो हले भी सिंह है मेरे मित्र दोस्त भी ने एक पो तो लैके साहबजाद्या की शहीदी तक उन्होंने मंजे तो नहीं सौना थले कपड़ा बिछाना एक महीना मिठा नहीं खाना उन्होंने हूँ भी सिंह है मिठा जे मिठा दिने ना ना मिठा नहीं खाना क्योंकि एक महीना मिठा मैं खाना नहीं क्योंकि शहीदी दिन चल रहे हैं ते लोग मैं हैरान सी जिदन नौवें पातशाह दा सी ना शहीदी दिन असी तो शहीदी दिन मनाउण मैं नवां शहर गए कईआं रस्ते दे विच सिख भंगड़े पा रहे आ किहड़ी खुशी चढ़ी सी उदन घट्टो घट शहीदी दिन तो छड लो कहिंदे जी बड़ा तकड़ा साहा है मगर दी पंचमी दा इह बेशर्म ने सारे जिहड़े उहनां दिनां विच ब्याह करदे आ सिख इह नहीं देखदा भी अज शहीदी दिन आ अज का दिन तो औरंगजेब का चचेरा भरा सैफदीन बहादुरगढ़ जिथे हुण बने सैफाबाद सी चार महीने काले कपड़े पा के बोरी दे उत्ते बह के अफसोस किया चार महीने रोटी नहीं सी खाधी उन्हें औरंगजेब का ही चचेरा भरा सी वो कहिंदा सी भी मैनू इन्ना दुख होया गुरां दे जाण दा एक महापुरख चले गए जिहड़ा गढ़ी पैंदी गढ़ी साहब इत्थे समाणे इत्थों दा जिहड़ा मुहम्मद बख्श सी इह नौवें पातशाह कोल श्री आनंदपुर साहब जांदा हुंदा सी इह दोनों कट्ठे होकर जांदे सी उहदे विच वी तुसीं लभदे जी बैखरी बाणी मध्यमा पसंती परा किसे चलदी आ देख लो उह अंतरजामी सी दोनों जाणे उहनां दे अंदर रोम रोम सिमरन चलदा सी तुरन वेले महाराज ने उहने कहा सी सैफदीन जी ने तो महापुरख ही कहूँगा मैं तो ब्रह्म ज्ञानी सीगे वह जिवें साईं मियाँ मीर जी सीगे ब्रह्म ज्ञानी पीर बुद्धू शाह जी मैं पीर बुद्धू शाह नूं कौम ने उजागर ही नहीं किया उन्हें अपने पुत्रां दी शहीदी दित्ती महाराज जी ने तो हाले सद के जिवें करदे आ अफसोस किया कहिंदे बहुत इस गल का दुख भी है कि आपदे बेटे भरा भी शहीद हो गए पर यह कौम लई शहीद होए ने शहीद सतगुरां ने फिर शहीद की व्याख्या भी की भी रोम रोम खड़ा हो जाता है डौले फर्क करता धार्मिक युद्ध होंदा है वो शहीद होए ने ते वो शहीद होकर सचखंड चले गए नहीं घबराउण की लोड़ नहीं पूरे पीर बुद्धू शाह जी नूं देख लो कहानी पीट दिता सने परिवार सढौरे बंदा बहादुर जी ने जाके उत्थे फिर बिल्कुल सढौरा नास करता सी समाणा करता सी नास पर मैं ये गल पंथ की देखी है भी यह जे कोई कुरबानी होर करता वह ध्यान ही नहीं करते हैं मैं पीर बुद्धू शाह जी के घर भी जाके आया उत्थे इन्होंने पिंडा के खखर पुरानी बिल्डिंग डिगी बुरे हाल मैं कि इनू कोई सामभ भी लो अपना जे माड़ा जा भी कि हो जाए ना भी कुरबानी आ मैं देखे जो मैं संतां नाल सी तीन तीन महीने जिन्होंने जेल कट्टी सी वह भी लड़ते सी आके मैनू दो मैनू टिकट दो मैं एम एल ए बनना तीन महीने की सिर्फ जेल कट के तो जिन्होंने इन्नी इन कुरबानियां कीतियां उन्होंने आप वैसे ही समझते हैं मैं तो हर थक जगह जाना है जे थोड़ा चक्कर तो यह थोड़ा खून का रिश्ता ना है किसी का एक गल याद रखो मैं नहीं कहता भी किसी का कोई चढ़ाई करे जिंदे रहन सारे पर कुदरत वालों जो समा आया किसी रिश्तेदार का जान का जो कोई आपदा गया ना थोड़ा उस दिन जी थोड़ी दिल की हालत होगी ना उस दिन तुम देखियो फिर
फिर याद करो भी दसवें पातशाह वेले चार साहबजादे गए, 22 शहीदियां होईयां, पंजवें पातशाह जाण वेले परिवार की की हालत होई, उदों याद करो फिर तुसीं भी इन्ने सिंह शहीद होए योधे। क्यों अपने तो कन्न ते जूंब नहीं सरकदी है, जदों तक अपना नहीं ना मरदा उदों तक बंदे नूं अहसास नहीं हुंदा कोई। कदे इन्हां नूं अपने समझिया करो, साहबजादे साडे ने, उदों मिठा नहीं मूँह च पाउणा चाहीदा। इहदे जलेबियां वरता रहे, ये कोई मूहरे होकर सियाणा बंदा इन्हां नूं समझावे भी जलेबियां ना वरताओ, क्योंकि अज तां सानूं सिर्फ बाणी पढ़नी चाहीदी सारिआं नूं, ना कि उत्थे गंदे गाने गाउणे चाहीदे ने। साध संगत जदों तुसीं गुरद्वारा गढ़ी साहब जाओगे, हुण प्राणी देखण नूं दे रहे, वैसे कहा सी मैं बाबिआं नूं, मैं पहली रहण देनी सी, पहलां गढ़ी ढाउने हो फिर प्राणी दिख बनाउने हो, उहनूं ही सांभ लैंदे। ਉਹ ਜਿਹੜੀ ਗੜੀ ਹੈ ਉਹ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਵੀ ਮੈਂ ਇਤਿਹਾਸ ਵਿੱਚ ਪੜ੍ਹਿਆ ਇੱਥੇ ਗੁਰਦੁਆਰਾ ਜੋ ਇੱਕ ਬਣਿਆ ਹੋਇਆ ਜਿਹੜੀ ਡਿਊਟੀ ਹੈ ਇੱਕ ਉਹ ਡਿਊਟੀ ਦੇ ਉੱਤੇ ਦਸਵੇਂ ਪਾਤਸ਼ਾਹ ਨੇ ਦੋ ਪਹਿਰੇਦਾਰ ਖੜਾਏ ਸੀ ਜੰਗ ਦੇ ਵਿੱਚ, ਮਦਨ ਸਿੰਘ ਅਤੇ ਕਾਠਾ ਸਿੰਘ। ਮੈਂ ਕਿਹਾ ਇਹਨੂੰ ਮਾੜਾ ਜਿਹਾ ਗੇੜਾ ਕੱਢੋ ਤਾਂ, ਮੈਂ ਜਦੋਂ ਪਰੇ ਨੂੰ ਗਿਆ ਤਾਂ ਉੱਥੇ ਡਿਊਟੀ ਦੇ ਉੱਤੇ ਲਿਖਿਆ ਮਦਨ ਸਿੰਘ ਕਾਠਾ ਸਿੰਘ ਸ਼ਹੀਦ। ਮੈਂ ਸਾਰੀ ਜ਼ਿੰਦਗੀ 'ਚ ਕਦੇ ਧਿਆਨ ਨਹੀਂ ਦਿੱਤਾ। ਹੁਣ ਸਾਨੂੰ ਕੀ ਪਤਾ ਮਦਨ ਸਿੰਘ ਕਾਠਾ ਸਿੰਘ ਕੌਣ ਨੇ, ਉਹ 40 ਸਿੰਘਾਂ ਵਿੱਚੋਂ ਹੀ ਸੀ। ਉਹ ਦੇਖੋ ਗੇਟ ਦੇ ਉੱਤੇ ਖੜ੍ਹੇ ਪਹਿਰਾ ਦਿੰਦੇ, ਤੁਰਕ ਲਾਗੇ ਨਹੀਂ ਲੱਗਣ ਦਿੱਤੇ, ਉੱਥੋਂ ਹੀ ਸਿੰਘ ਨਿਕਲਦੇ ਸੀ ਬਾਹਰ ਨੂੰ ਜੰਗ ਕਰਨ ਵਾਸਤੇ। ਦਸਵੇਂ ਪਾਤਸ਼ਾਹ ਪਹਿਲਾਂ ਵੀ ਆਏ ਸੀ ਚਮਕੌਰ ਸਾਹਿਬ। ਵੈਸੇ ਸਾਧ ਸੰਗਤ ਚਮਕੌਰ ਸਾਹਿਬ ਦਾ ਜੇ ਮੈਂ ਪਿਛਲਾ ਇਤਿਹਾਸ ਪੜ੍ਹਿਆ ਨਾ, ਕੁਦਰਤੀ ਕਿਸੇ ਦੇ ਘਰ ਗਏ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਉੱਥੇ ਪੋਥੀ ਉਹਨਾਂ ਨੇ ਇੱਕ ਪਤਲੀ ਜਿਹੀ ਮੈਨੂੰ ਦਿੱਤੀ, ਕਹਿੰਦੇ ਭਾਸ਼ਾ ਵਿਭਾਗ ਪੰਜਾਬ ਪਟਿਆਲੇ ਨੇ ਲਿਆਂਦੀ ਸੀ। ਚਮਕੌਰ ਸਾਹਿਬ ਦਾ ਇਤਿਹਾਸ ਹੈ ਇਹਦੇ 'ਚ। ਹੁਣ ਇਹ ਤਾਂ ਹੈ ਨਹੀਂ ਵੀ ਇਹ ਕਪੂਰਥਲਾ ਦਾ ਇਤਿਹਾਸ ਕੁਛ ਵੀ ਨਹੀਂ। ਕਪੂਰਥਲਾ ਵੀ ਬਹੁਤ ਭਾਰੀ ਇਤਿਹਾਸਕ ਸ਼ਹਿਰ ਹੈ ਤੁਹਾਡਾ, ਕਿਉਂ ਜਿਹੜੇ ਪਿੰਡ ਥੇ ਬਣ ਜਾਂਦੇ ਨੇ, ਜਿਵੇਂ ਉੱਚਾ ਪਿੰਡ ਸੰਘੋੜ ਹੈ, ਉੱਥੇ ਹੁਣ ਤੱਕ ਪੁਰਾਣੀਆਂ ਹੜੱਪਾ ਦੇ ਟਾਈਮ ਦੀਆਂ ਚੀਜ਼ਾਂ ਨਿਕਲਦੀਆਂ ਨੇ। ਹੋਰ ਰਾਹੋਂ ਵੱਲ ਇੱਕ ਜਾਂਦੇ, ਉੱਥੇ ਇੱਕ ਪਿੰਡ ਬਹੁਤ ਉੱਚਾਈ 'ਤੇ ਹੈ, ਉਹ ਵੀ ਟੱਟਾ। ਇਹ ਜਿਹੜਾ ਚਮਕੌਰ ਸਾਹਿਬ ਹੈ, ਇਹ ਚਮਕੌਰ ਸਾਹਿਬ ਦਾ ਨਾਂ ਚਮਕੌਰ ਸਾਹਿਬ ਨਹੀਂ ਸੀ ਪਹਿਲਾਂ, ਚੰਪਾ ਨਗਰੀ ਸੀ ਇਹ। ਇਹ ਵਸਿਆ ਕਦੋਂ ਸੀ? ਕਈ ਨਗਰ ਤਾਂ ਆਪਣੇ ਦੇਖਦੇ ਹੀ ਵਸੇ ਨੇ, ਇਹ ਵਸੇ 1933 ਦੇ ਵਿੱਚ। ਦੇਖੋ 1933 ਵਿੱਚ ਵਸਿਆ, ਇਹਦੇ ਨਾਲ ਕਈ ਕਿ ਇਤਿਹਾਸਕ ਗੱਲਾਂ ਜੁੜਦੀਆਂ ਨੇ। ਤੁਸੀਂ ਇਤਿਹਾਸ ਵਿੱਚ ਸੁਣਿਆ ਹੋਣਾ ਜਦੋਂ ਅਰਜਨ ਦਾ ਸਵੰਬਰ ਹੋਇਆ ਅਤੇ ਉਹਨੇ ਥੱਲੇ ਦੇਖ ਕੇ ਕੜਾਹੇ ਦੇ ਵਿੱਚ ਇੱਦਾਂ ਤੀਰ ਮਾਰਿਆ ਮੱਛੀ ਦੇ ਅੱਖ ਵਿੱਚ, ਉਹ ਇੱਥੇ ਹੀ ਵਰਤਿਆ ਸੀ ਸਾਰਾ ਕੁਛ, ਚੰਪਾ ਨਗਰੀ ਦੇ ਵਿੱਚ। ਮੈਂ ਫਿਰ ਇਹ ਖੋਜ ਕਾਫੀ ਗਾਹਾਂ ਤੱਕ ਲੈ ਕੇ ਗਿਆ ਵੀ ਇਹ ਕਿਹੜੇ ਕਿਹੜੇ ਰਾਜੇ ਹੋਏ ਨੇ ਉਦੋਂ ਇੱਥੇ। ਫਿਰ ਕੋਈ ਬਹੁਤ ਸਿਆਣਾ ਵਿਦਵਾਨ ਸੀ ਪੰਡਿਤ, ਮੈਂ ਉਹਨੂੰ ਪੁੱਛਿਆ ਵੀ ਇਹ ਚੰਪਾ ਨਗਰੀ ਤੁਹਾਡੇ ਆਉਂਦਾ ਇਤਿਹਾਸ 'ਚ ਕਿਤੇ? ਕਹਿੰਦਾ ਹਾਂ, ਦੋ ਰਾਜੇ ਹੋਏ ਨੇ। ਮੈਂ ਨੌਂ ਵੀ ਇਸ ਕਰਕੇ ਇਹ ਕੋਈ ਹੜੱਪਾ ਕਾਲ ਵੇਲੇ ਦੇ ਵਿੱਚ 600 ਸਾਲ ਇਹ ਰਿਹਾ ਪਹਿਲਾਂ, ਉਦੋਂ ਬਾਅਦ ਇਹ ਢਹਿ ਢੇਰੀ ਹੋ ਗਿਆ, ਉਦੋਂ ਬਾਅਦ ਫਿਰ ਇੱਥੇ ਕਈ ਕੁਛ ਹੋਇਆ। ਫਿਰ ਦਸਵੇਂ ਪਾਤਸ਼ਾਹ ਜਦੋਂ ਆਏ ਇੱਥੇ, ਕਿਸੇ ਸਿੱਖ ਨੇ ਪ੍ਰਸ਼ਾਦੇ ਲਈ ਬੁਲਾਇਆ ਸੀ, ਸਾਡੇ ਚਰਨ ਪਾਓ। 500 ਸਿੱਖਾਂ ਸਮੇਤ ਆਏ, ਤੁਰਕਾਂ ਨੂੰ ਪਤਾ ਲੱਗ ਗਿਆ ਵੀ ਮਹਾਰਾਜ ਜੀ ਇੱਥੇ ਆਏ ਹੋਏ ਨੇ। 5000 ਫੌਜ ਲਾਹੌਰ ਤੋਂ ਚੜ੍ਹ ਕੇ ਆ ਰਹੀ ਦਿੱਲੀ ਵੱਲ ਨੂੰ, ਅਤੇ 5000 ਇੱਧਰੋਂ ਉੱਧਰ ਨੂੰ ਜਾ ਰਹੇ ਸੀ। ਜਿਹੜੇ ਉਹਨਾਂ ਦੇ ਜਰਨੈਲ ਸੀ ਉਹ ਕਹਿੰਦੇ ਵੀ 10000 ਫੌਜ ਹੈ, ਇਹ 500 ਨੇ, ਅੱਜ ਨਾਮ ਲਵਾਂਗੇ ਵੱਡਾ। ਸਾਧ ਸੰਗਤ 'ਚ ਘੇਰਾ ਪੈ ਗਿਆ, ਸਿੰਘਾਂ ਕੋਲ ਅਸਲਾ ਵੀ ਨਹੀਂ ਸੀ ਇੰਨਾ, ਹਥਿਆਰ ਲੈ ਕੇ ਨਹੀਂ ਆਈ ਜ਼ਿਆਦਾ। ਮਹਾਰਾਜ ਨੂੰ ਕਹਿੰਦੇ, ਮਹਾਰਾਜ ਘੇਰਾ ਪੈ ਗਿਆ। ਮਹਾਰਾਜ ਕਹਿੰਦੇ, ਦੇਖੋ ਰੰਗ ਕਰਤਾਰ ਦੇ, ਕਿਉਂ ਡਰਦੇ ਹੋ? ਉਸ ਵਕਤ ਜਦੋਂ ਸਾਹਮਣੇ ਆਹਮਣੇ ਹੋਏ ਜੰਗ ਦੇ ਵਿੱਚ, ਅੱਗੇ ਮਹਾਰਾਜ ਜੀ ਖੜ੍ਹੇ, ਪਿੱਛੇ ਫੌਜ ਖੜ੍ਹੀ ਹੈ। ਇੱਕ ਪਹਿਲੇ ਪਾਤਸ਼ਾਹ ਵੇਲੇ ਪਠਾਣ ਸੀ, ਉਹ ਤੇਗੇ ਬਣਾਉਂਦਾ ਹੁੰਦਾ ਸੀ, ਬੜੇ ਭਾਰੀ ਸ੍ਰੀ ਸਾਹਿਬਾਂ ਤੇਗੇ ਰਾਜਿਆਂ ਮਹਾਰਾਜਿਆਂ ਦੇ ਕੇ ਆਉਂਦੇ। ਉਹ ਪਹਿਲੇ ਪਾਤਸ਼ਾਹ ਕੋਲ ਦੋ ਤੇਗੇ ਲੈ ਕੇ ਆਇਆ ਸੀ ਤਕੜੇ। ਕਹਿੰਦਾ, ਮਹਾਰਾਜ ਮੈਂ ਇਹ ਭੇਟਾ ਕਰਨੇ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ, 10ਵੇਂ ਜਾਮੇ 'ਚ ਲਵਾਂਗੇ ਆ ਕੇ। ਜਦੋਂ ਉਹ ਸਾਹਮਣੇ ਆਇਆ ਤਾਂ ਉਹ ਖੁੱਲ੍ਹ ਗਿਆ ਪੜਦਾ,
ਉਹ ਸਾਰੀ ਫਿਲਮ ਚੱਲ ਪਈ ਵੀ ਹਾਂ ਗਿਆ ਸੀ ਇਹਨਾਂ ਨੇ ਕਿਹਾ ਦਸਵੀਂ ਜਾਮੇ 'ਚ। ਉਹ ਆਪਣੇ ਤੇਗੇ ਲੈ ਕੇ ਮਹਾਰਾਜ ਕੋਲ ਜਾ ਖੜਾ ਹੋਇਆ ਜਰਨੈਲ, ਕਹਿੰਦਾ ਮਹਾਰਾਜ ਜੀ ਪਛਾਣ ਲਿਆ? ਕਹਿੰਦੇ ਹਾਂ ਹਾਂ ਪਛਾਣ ਲਿਆ, ਤੂੰ ਉਦੋਂ ਦੋ ਤੇਗੇ ਲੈ ਕੇ ਆਇਆ ਸੀ ਨਾ ਪਹਿਲੇ ਸਰੂਪ ਵਿੱਚ, ਅੱਜ ਤੇਰੇ ਲੈਂਦੇ ਤੇਗੇ। ਉਹ ਕਹਿੰਦਾ ਮਹਾਰਾਜ ਮੈਂ ਤੁਹਾਡੇ ਵੱਲੋਂ ਲੜੂੰਗਾ ਇਹਦੇ ਨਾਲ, ਆੜਾ ਦਿੱਲੀਓਂ ਆਇਆ 5000 ਫੌਜ ਤੁਰਕਾਂ ਦੀ ਸਾਡੇ ਵਾਲੇ ਪਾਸੇ ਹੋ ਗਈ, ਜਿਹੜੇ ਕਹਿ ਸੀ 500 ਸਿੱਖ, ਉਹ 500 ਕਹਿੰਦੇ ਅਸੀਂ ਵੀ ਹੁਣ ਕੀ ਲੜਨਾ ਭਰਾਵਾਂ ਨਾਲ, ਉਹ ਉੱਧਰ ਚਲੇ ਗਏ ਉੱਧਰ ਚਲੇ ਗਏ, ਸਾਰੀ ਜੰਗ ਟਲ ਗਈ ਸੀ। ਜਿਹੜੀ ਅਕਾਲ ਹੈ, ਅਕਾਲ ਪੁਰਖ ਇੱਕ ਅਕਾਲ ਦੀ ਸ਼ਕਤੀ ਹੈ, ਅਕਾਲ ਦੀ ਸ਼ਕਤੀ ਮਾਤਾ ਸਾਹਿਬ ਕੌਰ ਹੈ। ਜਿਨ੍ਹਾਂ ਨੇ ਮਾਤਾ ਸਾਹਿਬ ਕੌਰ ਜੀ ਨੂੰ ਨਮਸਕਾਰ ਕੀਤੀ, ਤਾਂਹੀਓ ਮੈਂ ਫੋਟੋ ਵੀ ਉਹਨਾਂ ਦੀ ਬਣਵਾਈ ਹੈ, ਅਸੀਂ ਹਰ ਥਾਂ ਵੰਡਦੇ ਵੀ ਹਾਂ, ਹੁਣ ਵੀ ਸਾਡੇ ਕੋਲ ਹੈਗੀਆਂ। ਮਾਤਾ ਸਾਹਿਬ ਕੌਰ ਦੀ ਫੋਟੋ ਜ਼ਰੂਰ, ਜਿਹਨੇ ਗਾਤਰਾ ਪਾਇਆ ਉਹ ਤਾਂ ਸ਼ਰਮ ਕਰੋ, ਮਾੜੀ ਮੋਟੀ ਮਾਤਾ ਤਾਂ ਉਹ ਤੁਹਾਡੀ ਮਾਤਾ ਕੌਣ ਹੈ? ਪਿਤਾ ਤੁਸੀਂ ਗੁਰੂ ਗੋਬਿੰਦ ਸਿੰਘ, ਮਾਤਾ ਮਾਤਾ ਤਾਂ ਪਤਾ ਨਹੀਂ ਹੈ ਕਿਹੜੀ ਸਾਡੀ। ਅਕਾਲ ਸ਼ਕਤੀ ਮਾਤਾ ਸਾਹਿਬ ਕੌਰ, ਚੰਡਿਕਾ ਵੀ ਉਹੀ ਹੈ, ਸਾਰੀਆਂ ਤਾਕਤਾਂ ਦੀ ਮਾਲਕ, ਜਿੰਨੀ ਸ੍ਰਿਸ਼ਟੀ ਬਣਦੀ ਚੱਲਦੀ ਰੋਜੀ ਰੋਟੀ ਦੇ ਮਾਲਕ ਮਾਤਾ ਸਾਹਿਬ ਕੌਰ ਜੀ ਨੂੰ ਮਹਾਰਾਜ ਨੇ ਬਣਾਇਆ। ਆਪ ਤਾਂ ਸਤਿਗੁਰੂ ਜੀ ਸਮਾਧੀ 'ਚ ਹੀ ਰਹਿੰਦੇ ਨੇ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ, ਚਿਤਨਾ ਪਇਓ ਹਮਰੋ ਆਵਨਕ। ਛੋਟੇ ਮੋਟੇ ਕੰਮ 'ਚ ਤਾਂ ਸਤਿਗੁਰੂ ਦਾਖਲ ਦਿੰਦੇ ਹੀ ਨਹੀਂ ਨਾ। ਇਸ ਕਰਕੇ ਸਾਧ ਸੰਗਤ ਜੀ, ਮਾਤਾ ਸਾਹਿਬ ਕੌਰ ਦਾ ਵੀ 16 ਫਰਵਰੀ ਨੂੰ ਹੈ ਜੋਤੀ ਜੋਤ ਦਿਵਸ, ਉਹ ਵੀ ਅਸੀਂ ਕਿਤੇ ਨਾ ਕਿਤੇ ਕਰਾਂਗੇ। ਫਿਰ ਅੱਗੇ 9 ਅਪ੍ਰੈਲ ਬਾਬਾ ਜੁਝਾਰ ਸਿੰਘ ਦਾ ਜਨਮ ਦਿਨ ਵੀ ਅਸੀਂ, ਇਹ ਜਿਹੜਾ ਹੈ ਚਮਕੌਰ ਸਾਹਿਬ, ਡੈਕੋਰੇਸ਼ਨ ਵੀ ਉਵੇਂ ਹੀ ਕਰਾਂਗੇ, ਲੰਗਰ ਵੀ ਲਾਵਾਂਗੇ। ਤੁਸੀਂ ਇਸੇ ਤਰ੍ਹਾਂ ਹੀ ਇੱਕ ਦੇ ਇੱਕ ਦਿਨ ਇਹ ਕੱਢ ਲੈਣੇ ਸਾਰੇ।